735 ਕਿੰਨੇ ਮਾਡਲ ਆ ਜੀ ਇਹ? 94 ਮਾਡਲ ਨੰਬਰ ਜੀ ਇਹਦਾ? ਨੰਬਰ ਹਰਿਆਣਾ ਪੰਜਾਬ 'ਚ ਨਾ। ਠੀਕ ਹੈ ਹੈਗਾ ਜੀ ਅਰਜਨ 555 ਡੀ ਆ ਜੀ। ਅਤੇ ਕਿੰਨੇ ਮਾਡਲ ਆ ਜੀ? 2006 6 ਮਾਡਲ ਆ। ਫਾਈਬਰ ਵਾਲੀ ਹੁੱਡ ਲੱਗੀ ਆ, ਹੈਵੀ ਸਾਊਂਡ ਸਿਸਟਮ ਲੱਗਿਆ। ਪੰਜਾਬ ਨੰਬਰ ਪਹਿਲੇ ਨਾ ਸੋਨਾ ਲਿਖਾ ਡੀ ਆਈ 60 ਦਾ RX 'ਚ ਆ ਗਿਆ। ਫਾਈਬਰ ਵਾਲੀ ਹੁੱਡ ਲੱਗੀ ਆ, ਹੈਵੀ ਸਾਊਂਡ ਸਿਸਟਮ ਲੱਗਿਆ। ਇਹ ਮਾਡਲ ਜੀ 10 ਵਜੇ। ਹਾਂਜੀ ਸਤਿ ਸ਼੍ਰੀ ਅਕਾਲ ਭਾਅ ਜੀ ਸਾਰੇ ਦੋਸਤਾਂ ਵੀਰਾਂ ਨੂੰ। ਆਪਾਂ ਪਹੁੰਚੇ ਜੀ ਮੋਗੇ ਵਾਲੀ ਟਰੈਕਟਰ ਮੰਡੀ 'ਤੇ, ਜੋ ਕਿ ਹਰ ਐਤਵਾਰ ਨੂੰ ਹੁੰਦੀ ਆ। ਇਹ ਬਾਈ ਆਪਣੇ ਨਾਲ ਜੁੜਿਆ ਕਰਾਉਣਾ ਗੱਲਬਾਤ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਹੋਰ ਕਿਵੇਂ ਜੀ? ਵਧੀਆ ਠੀਕ ਆ ਵੀਰੇ, ਤੁਸੀਂ? ਨਾਂ ਕੀ ਹੈ ਜੀ ਆਪਣਾ? ਗੁਰਪ੍ਰੀਤ ਸਿੰਘ ਜੀ। ਠੀਕ ਹੈ ਜੀ। ਪਿੰਡ ਜੀ ਕਿਹੜਾ? ਮੰਗੇ ਵਾਲਾ, ਮੋਗਾ ਜ਼ਿਲ੍ਹਾ। ਠੀਕ ਹੈ ਜੀ। ਲੈ ਮੰਡੀ 3 ਘਰੇ ਖੜੇ ਆਪਣੇ। ਠੀਕ ਹੈ ਜੀ। ਸਭ ਤੋਂ ਪਹਿਲਾਂ ਦਿਖਾਉਣਾ ਜੀ ਸਵਰਾਜ 735 ਕਿੰਨੇ ਮਾਡਲ ਆ ਜੀ ਇਹ? 94 ਮਾਡਲ ਆ। ਨੰਬਰ ਜੀ ਇਹਦਾ? ਨੰਬਰ ਹਰਿਆਣਾ ਪੰਜਾਬ 'ਚ ਨਾ। ਠੀਕ ਆ ਜੀ। ਜੇ ਟਾਇਰਾਂ ਦੀ ਗੱਲਬਾਤ ਕਰੀਏ ਜੀ, ਟਾਇਰ ਬਾਈ ਜੀ ਅਗਲੇ 75 ਪੈਸੇ, ਮਗਰੇ 45 ਪੈਸੇ। ਠੀਕ ਆ ਜੀ। ਇੰਜਨ ਗੇਅਰ ਦੀ ਗਰੰਟੀ ਆ। ਠੀਕ ਆ ਜੀ। ਰੰਗ ਪੇਂਟ ਦਾ ਵੀ ਸਾਰਾ ਓਰੀਜਨਲ ਟਰੈਕਟਰ? ਠੀਕ ਆ ਜੀ। ਦੇਖੋ ਬਾਈ ਸੁੱਕਾ ਟਰੈਕਟਰ ਆ, ਬੋਡੀ ਲਾਈਨ ਦਾ ਟਰੈਕਟਰ, ਅਤੇ ਮਾਡਲ ਹੈਗਾ 94 ਅਤੇ ਡਿਮਾਂਡ 140 ਆ। ਅਤੇ ਕਿੰਨੇ ਕੁ ਦਾ ਹੋਊਗਾ ਜੀ? ਇਹ ਦੇ ਦਾਂਗੇ ਜੀ 1,20,000 ਦਾ ਮੌਕੇ 'ਤੇ। 1,20,000 ਦਾ ਬਾਈ, 20,000 ਦਾ ਡਿਸਕਾਊਂਟ ਹੋਊਗਾ। ਹਾਂਜੀ। ਅੱਗੇ ਹੈਗਾ ਜੀ ਅਰਜਨ 555 ਡੀ ਆਈ। ਅਤੇ ਕਿੰਨੇ ਮਾਡਲ ਆ ਜੀ? 2006 6 ਮਾਡਲ ਆ। ਫਾਈਬਰ ਵਾਲੀ ਹੁੱਡ ਲੱਗੀ ਆ, ਹੈਵੀ ਸਾਊਂਡ ਸਿਸਟਮ ਲੱਗਿਆ। ਪੰਜਾਬ ਨੰਬਰ ਪਹਿਲੇ ਨਾ। ਠੀਕ ਹੈ ਜੀ। ਪੰਜਾਬ ਨੰਬਰ ਆ ਬਾਈ ਜੀ, ਪਹਿਲੇ 9 ਜੇ ਟਾਇਰਾਂ ਦੀ ਗੱਲਬਾਤ ਕਰੀਏ। ਟਾਇਰ ਬਾਈ ਜੀ ਮਗਲੇ ਰੇਡੀਅਲ ਦੇ ਬਿਲਕੁਲ ਨਵੇਂ ਜਮਾਂ। ਰੇਡੀਅਲ ਟਾਇਰ ਆ ਜੀ, ਅਗਲੇ 80 ਪੈਸੇ ਸੀਟ ਦੇ, ਫਰੰਟ ਵਾਲੇ ਸੀਟ ਦੇ, ਸਾਰਾ ਟਰੈਕਟਰ ਸੀਲਡ ਆ, ਬਿਨਾਂ ਕਲੱਚ ਖੁੱਲਿਆ ਇਕੱਲਾ। ਠੀਕ ਹੈ ਜੀ। ਕਲੱਚ ਖੁੱਲਿਆ ਬਾਈ, ਕਹਿੰਦੇ ਇੰਜਨ ਦਾ ਪੂਰਾ ਸੀਲਡ ਟਰੈਕਟਰ ਆ, ਅਤੇ ਬਾਈ ਜੀ ਬੰਦਾ ਮੈਸਤਰੀ ਬੰਦਾ ਨਾਲ ਲਿਆਵੇ, ਚੈੱਕ ਕਰਾ ਕੇ ਲਿਜਾਵੇ। ਠੀਕ ਹੈ ਜੀ। ਵਾਹ ਕੇ ਦੇਵਾਂਗੇ, ਹਲ ਪਾਲੇ, ਤਵੀਆਂ ਪਾਲੇ, ਰੂਟਾਵੇਟਰ ਪਾਲੇ, ਫਿਰ ਲੈ ਕੇ ਜਾਵੇ। ਅਤੇ ਕੀ ਡਿਮਾਂਡ ਸੀਗੀ ਇਹਦੀ? ਡਿਮਾਂਡ ਬਾਈ ਜੀ 3,00,000 ਰੁਪਈਆ, ਰਿਵਰਸ PTO, ਡਬਲ ਕਲੱਚ ਹੈ। ਕਿੰਨੇ ਕਿੰਨੇ ਦੀ ਹੋਊਗੀ ਜੀ? ਇਹ ਦੇ ਦਿਆਂਗੇ 80,000 ਦਾ ਮੌਕੇ 'ਤੇ, 2,80,000 ਦਾ, ਸੋਨਾ ਲਿਖਾ 10 ਵਾਲਾ। ਅੱਗੇ ਹੈਗਾ ਜੀ ਸੋਨਾ ਲਿਖਾ ਡੀ ਆਈ 60 ਦਾ RX 'ਚ ਆ ਗਿਆ। ਫਾਈਬਰ ਵਾਲੀ ਹੁੱਡ ਲੱਗੀ ਆ, ਹੈਵੀ ਸਾਊਂਡ ਸਿਸਟਮ ਲੱਗਿਆ। ਇਹ ਮਾਡਲ ਜੀ 10 ਵੀਰੇ? 10 ਮਾਡਲ ਆ। ਪਾਵਰ ਸਟੇਅਰਿੰਗ 'ਚ ਆ, ਅਤੇ ਸਾਈਡ ਗੇਅਰ 'ਚ ਆ। ਇਹ ਟਾਇਰਾਂ ਦੀ ਗੱਲਬਾਤ ਕਰੀਏ ਜੀ, ਟਾਇਰ ਬਾਈ ਜੀ 60-65 ਪੈਸੇ ਆ ਗਏ ਜੀ। 60-65 ਪੰਜਾਬ ਨੰਬਰ ਪਹਿਲੇ ਨਾ। ਪੰਜਾਬ ਨੰਬਰ ਪਹਿਲੇ ਨਾ। ਡਿਮਾਂਡ ਕੀ ਹੈ ਜੀ? 360 360,000 ਤਾਂ ਡਿਮਾਂਡ ਆ ਜੀ। ਇਹ 'ਚੋਂ ਜੀ ਕਿੰਨੇ ਦਾ ਹੋ ਜੂਗਾ? ਇਹ ਮੌਕੇ 'ਤੇ 3,40,000 ਦਾ ਹੋ ਜੂਗਾ। 3,40,000 ਦਾ। ਪੂਰੀਆਂ ਵੱਡੀਆਂ ਔਫਰਾਂ ਨੇ ਬਾਈ, ਕਹਿੰਦਾ 20,000 ਦਾ ਡਿਸਕਾਊਂਟ ਆ। ਅੱਗੇ ਆ ਗਿਆ ਜੀ ਮਹਿੰਦਰਾ 575 ਡੀ ਆਈ ਭੂਮੀ ਪੁੱਤਰ ਵਾਲਾ ਹਾਈਟੈਕ ਮਾਡਲ ਜੀ। 2002 ਮਾਡਲ, ਚਾਰੇ ਟਾਇਰ ਨਵੇਂ, ਆ, ਸਿੰਪਲ ਸਟੀਅਰਿੰਗ 'ਚ ਆ, ਨੰਬਰ ਪੰਜਾਬ। ਅਤੇ ਮਾਡਲ ਜੀ ਇਹ? ਮਾਡਲ 2002। ਠੀਕ ਆ। ਕੀ ਡਿਮਾਂਡ ਹੈ ਜੀ? 2,25,000। ਇਹ ਕਿੰਨੇ ਦਾ? ਇਹ 2,15,000 ਦਾ ਦੇ ਦਾਂਗੇ ਵੀਰੇ। 2,15,000 ਦਾ ਮਿਲ ਜਾਏ। ਇੰਜਨ ਗੇਅਰ ਦੀ ਗਰੰਟੀ ਭਾਵੇਂ ਬੰਦਾ ਵਾਹ ਕੇ ਲੈ ਜਾਵੇ। ਠੀਕ ਹੈ ਜੀ। ਹਾਂ, ਰੰਗ ਪੇਂਟ ਦਾ ਵੀ ਰਿਜਨਲ ਹੈ। ਹਾਂਜੀ। ਅੱਗੇ ਆ ਗਿਆ ਜੀ ਮਹਿੰਦਰਾ 265 ਡੀ ਏ ਜੀ। 95 ਮਾਡਲ, 95 ਮਾਡਲ, ਫਰੰਟ ਵਾਲੇ ਦਾ ਟਾਇਰ ਨਵੇਂ ਆ, ਮਗਰਲੇ 80 ਪੈਸੇ ਆ। 80 ਪੈਸੇ ਬਾਈਕ ਵਾਲੀ? ਹਾਂਜੀ। ਠੀਕ ਹੈ। ਅਗਲੇ ਜਮਾਂ ਨਵੇਂ ਆ। 95 ਮਾਡਲ ਆ। ਕੀ ਡਿਮਾਂਡ ਆ ਜੀ? 1,40,000। ਇਹ ਕਿੰਨੇ ਦਾ ਹੋ ਜੀ? ਇਹ 1,25,000 ਦਾ ਦੇ ਦਿਆਂਗੇ ਜੀ। 1,25,000 ਦਾ ਹੋ ਜੂਗਾ। ਠੀਕ ਹੈ ਜੀ। ਇਹ ਤਾਂ ਨਹੀਂ ਪਿੰਡ ਪੁੰਡ ਹੋਇਆ? ਇਹ ਮਾੜੀ ਮੋਟੀ ਟਚਿੰਗ ਫਚਿੰਗ ਹੋ ਹੀ ਜਾਂਦੀ ਵੀਰੇ ਪੁਰਾਣਿਆਂ ਦੀ। ਠੀਕ ਹੈ ਜੀ। ਮਾੜੀ ਮੋਟੀ ਹੋਈ ਆ, ਐਂ ਨਹੀਂ ਹੈਗਾ ਵੀ ਜਮਾਂ ਲਿਪਿਆ। ਨਹੀਂ ਨਹੀਂ, ਬਾਡੀ ਬੂਡੀ ਲੈਣ ਦਾ ਸਾਰਾ ਟਰੈਕਟਰ ਇਹਦੇ ਨਾਲ ਆ। ਠੀਕ ਹੈ ਜੀ। ਇੰਜਨ ਗੇਅਰ ਦੀ? ਇੰਜਨ ਗੇਅਰ ਦੀ ਗਰੰਟੀ ਹੈ, ਬੰਦਾ ਵਾਹ ਕੇ ਲੈ ਜੇ। ਠੀਕ ਹੈ ਜੀ। ਅਤੇ ਆਪਣਾ ਜੀ ਕੰਟੈਕਟ ਨੰਬਰ ਜੀ? ਨੰਬਰ ਬਾਈ ਜੀ 97,812,18,734। ਠੀਕ ਹੈ ਜੀ। ਮੰਡੀ ਤੋਂ ਬਣਾ ਘਰੇ ਆਉਂਦੇ ਟਰੈਕਟਰ ਜੀ? ਘਰੇ ਵੀ ਹੈਗੇ ਜੀ 3 ਟਰੈਕਟਰ। ਠੀਕ ਹੈ ਜੀ।
ਸੋਨਾਲੀਕਾ ਮਿਲ ਜੂਗਾ, ਫਾਰਮ 60 ਮਿਲ ਜੂਗਾ, 265 ਮਿਤਰਾ ਮਿਲ ਜੂ ਘਰੇ ਖੜਾ। ਠੀਕ ਹੈ ਜੀ। ਹਾਂ ਜੇ ਕਿਸੇ ਨੇ ਪੁਰਾਣਾ ਟਰੈਕਟਰ ਵਿੱਚ ਕਟਾਉਣਾ ਰੱਖ ਲਾਂਗੇ। ਠੀਕ ਹੈ ਜੀ। ਹਾਂ ਹਾਂਜੀ ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਿਓ। ਮਿਲਦੇ ਨਵੀਂ ਵੀਡੀਓ ਨਾਲ, ਧੰਨਵਾਦ।